एक बार दोबारा एक्सप्रेशन दो वाला या जकास जकास बॉडी। चलो चलो पी बटर पेंट दे होवे कड्डा सोना कीता पेंट भाई दानेदार हैना मेटालिक पेंट है बढ़िया तैयार कर। हां जी सारयां दा वेलकम है अपने अगले व्लॉग दे विच ते अज आपां चलियां अपने वांटन वास्ते इंजन देखण। ਪਿੰਡੇ ਵੀਰੇ ਦੀ ਗਰਾਰੀ ਸੀ ਕਹਿੰਦਾ ਹੁਣ ਜਦੋਂ ਸਾਰਾ ਕੁਝ ਨਵਾਂ ਹੋ ਗਿਆ ਤਾਂ ਇੰਜਨ ਵੀ ਆਪਾਂ ਨਵਾਂ ਧਰਨਾ ਕਿ ਨਹੀਂ ਵੀਰੇ? ਹਾਂਜੀ ਹਾਂ। ਵੀਰਾ ਕਹਿੰਦਾ ਇੰਜਨ ਧਰਾਂਗੇ ਐਤਕੀ ਵੱਡਾ 4x4। ਆਪਾਂ ਨਿਕਲ ਗਏ ਵੀਰੇ ਦੀ ਵਰਕਸ਼ਾਪ ਦੇ ਵਿੱਚੋਂ ਜਾਣਾ ਤਾਂ ਆਪਣੇ ਨੇੜੇ ਹੀ ਅੱਜ ਟਰੈਕਟਰ ਮਾਰਕੀਟ ਪਟਿਆਲਾ ਇੰਜਨ ਦੇਖਿਆ ਹੋਇਆ ਉੱਥੇ ਤੇ ਤੁਹਾਨੂੰ ਵੀ ਆਪਾਂ ਲੈ ਕੇ ਜਾਵਾਂਗੇ ਛੇਤੀ ਛੇਤੀ। ਮਾੜਾ ਪਿੰਡੇ ਵੀਰ ਨਾਲ ਦੀ ਗੱਲਾਂ ਮਾਰ ਲਓ ਦੋ ਤਿੰਨ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਹਾਲ ਚਾਲ? ਵਧੀਆ ਜੀ ਠੀਕ ਠਾਕ। ਚਲੋ ਤੇ ਇੰਜਨ ਆਪਾਂ ਰੱਖਣਾ ਹੁਣ 4x4 ਗੇਅਰਬਾਕਸ ਚੇਂਜ ਕਰ ਦੇਣਾ ਆਪਾਂ ਨੇ ਇੰਜਣ ਵੀ ਚੇਂਜ ਕਰਨਾ ਹੀ ਆ ਅਤੇ ਉਹ ਇੰਜਣ ਹੁਣ ਵਧੀਆ ਨਹੀਂ ਲੱਗਦਾ ਸੀਗਾ ਹੁਣ ਵੱਡਾ ਹੋ ਗਿਆ ਆਪਣਾ ਵਨ ਟਨ ਹੋਰ ਵੱਡਾ ਹੋ ਗਿਆ ਆਪਾਂ ਵੀ ਇਹਨੂੰ ਵੀ ਅਪਗ੍ਰੇਡ ਕਰਾਂਗੇ ਇੰਜਣ ਡਾਲਾ ਵੱਡਾ ਹੋ ਗਿਆ ਪਿੱਛੋਂ। ਚਲੋ ਆ ਜਾਓ ਫਿਰ ਤੁਹਾਨੂੰ ਲੈ ਕੇ ਚੱਲੀਏ ਆਪਣੇ ਪਟਿਆਲੇ ਦੀ ਟਰੈਕਟਰ ਮਾਰਕੀਟ ਤੋਂ ਨਿਕਲੇ ਸੀਗੇ ਸਾਡੇ ਪਟਿਆਲੇ ਦੇ ਮਸ਼ਹੂਰ ਦਾਲ ਦੇ ਪਕੌੜੇ ਟੱਕਰ ਗਏ ਸਾਨੂੰ ਰਾਹ 'ਚ ਅਤੇ ਉਹਨੂੰ ਮੈਂ ਕਿਹਾ ਖਾ ਕੇ ਚੱਲੀਏ ਹੁਣ ਫਿਰ ਅਸੀਂ ਐਂ ਤਾਂ ਜੇ ਦਾਲ ਦੀ ਰੇਹੜੀ ਤੋਂ ਅਸੀਂ ਕਹਿੰਦੇ ਪਕੌੜਿਆਂ ਦੀ ਰੇਹੜੀ ਤੋਂ ਅਸੀਂ ਐਂ ਲੰਘ ਜਾਈਏ ਬੇਅਦਬੀ ਆ ਪਕੌੜਿਆਂ ਦੀ ਕਿ ਨਹੀਂ ਵੀਰੇ? ਹਾਂਜੀ ਹਾਂ ਨਰਾਦਰ ਹੁੰਦਾ ਇਹਨਾਂ ਦਾ ਨਰਾਦਰ ਹੁੰਦਾ। ਦੋ ਦੂਜਾ ਫੋਨ ਕਿੱਥੇ ਤੁਹਾਡਾ? ਉਹ ਯਾਰ ਲੈ ਕੇ ਆਉਣਾ ਆਪਾਂ ਨੇ ਉਧਰੋਂ ਫੜ ਕੇ। ਕਿਧਰੋਂ? ਉਧਰੋਂ ਸੈਂਸਰ ਝੜ ਗਿਆ ਜਿਹੜਾ। ਓਹੋ ਨੁਕਸਾਨ ਹੋ ਗਿਆ। ਹੋਰ ਹਲ ਤਾਂ ਆਪਾਂ ਯੂਟਿਊਬ ਵਾਲਿਆਂ ਆਪਣੇ ਬਲੈਰੋ ਦੇ ਟਾਇਰ ਨਹੀਂ ਦਿਖਾਏ ਹਨਾ। ਹਾਂ ਚਲੋ ਉਹਦਾ ਵੀ ਨਾਲ ਇੱਕ ਲਾਵਾਂਗੇ ਛੋਟਾ ਜਿਹਾ ਕਿ ਨਹੀਂ? ਬੱਸ ਸਟੈਂਡ ਦਾ ਪੁੱਲ ਲਓ ਜੀ। ਕਿਵੇਂ ਲੱਗੇ ਪੈਂਦੇ ਬਾਈ? ਕੈਂਟ ਨੇ ਜਕਾਸ ਪਹਿਲੀ ਵਾਰ ਖਾਦ ਨੇ ਮੈਨੂੰ ਤਾਂ ਜਿੱਥੇ ਮਿਲ ਜਾਣੇ ਪਕੌੜੇ ਆਪਾਂ ਤਾਂ ਖਾਂਦੇ ਹੀ ਖਾਂਦੇ ਹਾਂ 50-70 ਰੁਪਏ ਦੇ ਔਰ ਵਧੀਆ ਢਿੱਡ ਭਰ ਦਿੰਦੇ ਨੇ ਵੀਰੇ ਤੁਸੀਂ ਦੇਖਿਓ ਇਹ ਲਓ ਜੀ ਅਸੀਂ ਪਹੁੰਚ ਗਏ ਪਟਿਆਲੇ ਦੀ ਟਰੈਕਟਰ ਮਾਰਕੀਟ ਇੱਧਰੋਂ ਚੱਲੀਏ ਵੀਰੇ ਆਪਾਂ ਕਿੱਧਰ ਚੱਲੀਏ? ਇੱਧਰੋਂ ਠੀਕ ਆ ਆਹ ਦੇਖੋ BMW ਖੜੀ ਕਬਾੜ ਹੋਈ ਆਹ ਕਿਹੜੀ ਆ ਕੈਮਰੀ ਕੈਮਰੀ ਆ ਆਹ ਕਿੱਡੇ ਕਿੱਡੇ ਜਰਨੇਟਰ ਪਏ ਨੇ ਦੇਖ ਲਓ ਹਨਾ ਟਾਇਰ ਜਮੀ ਨਵੇਂ ਲਾ ਦੇਣੇ ਇਹ ਤਾਂ ਨਵੇਂ ਆਏ ਨੇ ਉਹ ਕਾਂਗਰਸ ਨੇ ਤਾਂ ਐਲਾਨ ਕਰਤਾ ਸੀ ਇਹਨਾਂ ਨੂੰ ਵੀ ਆ ਚੱਕੋ ਸਾਰਾ ਸਿਸਟਮ ਜੋ ਇਹ ਵੀ ਚਕਾ ਰਹੇ ਨੇ ਨਾ ਇਹ ਨਹੀਂ ਚਕਾ ਰਹੇ ਹੁਣ ਨਹੀਂ ਕਰਾ ਰਹੇ ਪਿੱਛੇ ਜਿਹੇ ਰੌਲਾ ਪਿੱਛੇ ਜਿਹੇ ਰੌਲਾ ਪਿਆ ਸੀ ਇਹਨਾਂ ਦਾ ਉਹਦਾ ਬਾੜ ਕਰਕੇ ਸਫਾਈ ਕਰਾ ਰਹੇ ਸੀ ਪਹੁੰਚ ਗਏ ਲਓ ਜੀ ਪਿੰਦਾ ਵੀਰਾ ਦੇਖਦਾ ਹੋਇਆ ਇੰਜਨ ਇਹ ਕਿਹਦੇ ਵਾਸਤੇ ਦੇਖ ਰਹੇ ਹੋ ਇਹ ਆਪਾਂ ਨੇ ਉਹ ਚ ਰੱਖਣਾ ਇੱਕ ਜੀਪ ਚ ਰੱਖਣਾ ਪੁਲਿਸ ਆਪਣਾ ਇੰਜਨ ਕਿੱਥੇ ਪਿਆ ਆਪਣਾ ਤਾਂ ਉਧਰ ਕੱਢਿਆ ਪਿਆ ਇਹਨਾਂ ਨੇ ਬਾਹਰ ਪਏ ਤਾਂ ਦੇਖਣਾ ਆਪਾਂ ਜਿਹੜਾ ਉਹ ਗੱਡੀ ਨਹੀਂ ਤਿਆਰ ਕਰ ਰਹੇ ਆਪਾਂ ਇੱਕ ਹੋਰ ਸਟਾਕ ਹੀ ਬਹੁਤ ਪਿਆ ਹਨਾ ਆ ਪੁਲਿਸ ਆ ਜੇਲ੍ਹ ਵਾਲੀ ਗੱਡੀ ਨਹੀਂ ਹੈਗੀ ਇਹ ਆ ਜਾਓ ਆਪਾਂ ਆਪਣਾ ਇੰਜਨ ਦਿਖਾਈਏ ਕਰ ਲੈਂਦੇ ਹਾਂ ਵੀ ਕਰ ਲੈਂਦੇ ਹਾਂ ਆਪਾਂ ਆਪਣੀ ਗੱਡੀ ਦਾ ਇੰਜਨ ਦਿਖਾਈਏ ਆ ਜਾਓ ਲਓ ਜੀ ਕਰੋ ਦਰਸ਼ਨ ਫਿਰ ਪਿੰਡਾ ਵੀਰਾ ਕਿੱਥੇ ਰਹਿ ਗਿਆ ਆ ਜਾਓ ਦਿਖਾਓ ਤਾਂ ਸਹੀ ਤੁਸੀਂ ਦੱਸੋਗੇ ਵੀ ਕੀ ਖਾਸੀਅਤ ਹੈ ਇਹਨਾਂ ਇੰਜਨਾਂ 'ਚ ਹੋਰ ਜ਼ਿਆਦਾ 4x4 ਹੈ ਪਿੰਦਾ ਵੀਰਾ ਕਹਿੰਦਾ ਆਹੀ ਇੰਜਨ ਰੱਖਣਾ ਹੋਰ ਰੱਖਣਾ ਹੀ ਨਹੀਂ ਜੀ ਚਾਰ ਸਿਲੰਡਰ ਆਣਾ ਇਹ ਲਓ ਜੀ ਇੰਜਨ ਦੀ ਡੀਲ ਹੋ ਗਈ ਹੂੰ
ਵਾਧੂ ਸਟਾਕ ਖੜਾ ਹਨਾ ਵੀਰੇ ਇਹਨਾਂ ਕੋਲੇ ਪਿੰਦਾ ਬਾਈ ਚਾਹ ਪਿੰਦਾ ਹੋਏ ਕਵਾਲੀ ਮਾਰਕੀਟ ਵੀ ਟੇਸਟੀ ਇੱਕ ਵਾਰ ਦੁਬਾਰਾ ਐਕਸਪ੍ਰੈਸ਼ਨ ਦੋ ਵਾਲਾ ਯਾ ਜਕਾਸ ਜਕਾਸ ਬੋਡੀ ਹਾਂ ਹਾਂ ਪਿਕਨਿਕ ਤੇ ਆਏ ਹੋ ਵੀਰੇ ਵੀਰਾ ਦੇਖੋ ਜੰਨਤ ਜੰਨਤ 'ਚ ਬੈਠਾ ਵੀਰਾ ਇਸ ਟਾਈਮ ਸ਼ਿਕਾਰ ਖੇਡ ਰਿਹਾ ਵੀਰੇ ਮੱਛਰਾਂ ਦਾ चलो चल पी बटर वाली इंजन हो गया अपना डन सवेरे पहुंचो अपनी वर्कशॉप ते हुण की लभ रहे हो पानी चलो जी इंजन डन हो गया अपना जी सवेरे पहुंच दो होजू अपनी वर्कशॉप ते दो दिन इंजन स्टार्ट आप बलैरो दे लो जी करो टायर दे दर्शन एम टी टायर पवाते गजरी है ना अच्छा दूजे चीज लैणगे मिट्टी पा लैणगे अपनी बेचणगे ये इन्हां ने 10,000 वाली चीज 12,000 दसनी आ देखी जाता की कर रहे कि लो ये बैक करके भैया भैन चो ला दे भैन चो ਭੁੱਖੇ ਹੱਥ ਕਟੋਰਾ ਥਿਆਇਆ ਪਾਣੀ ਬੀਬੀ ਹੱਥ ਰੇ ਵਾਲਾ ਗੱਲ ਹੋਇਆ ਹੈ ਆਹ ਫੋਰਡ ਨਵਾਂ ਪੇਂਟ ਹੋਇਆ ਵੀਰੇ ਕਿਹੜਾ ਹੈ 3600 ਗੁੱਡੀਆਂ ਘਸਾਤੀਆਂ ਮੈਂ ਫੋਰਡ ਦੀਆਂ ਹੈ ਪੇਂਟ ਹੋਵੇ ਕਿੱਡਾ ਸੋਹਣਾ ਕੀਤਾ ਪੇਂਟ ਬਾਈ ਦਾਣੇਦਾਰ ਹਨਾ ਮੈਟੈਲਿਕ ਪੇਂਟ ਹੈ ਵਧੀਆ ਗੱਲ ਕਰਾਇਆ खासा समान हां उरे ਹਲੇ ਤਾਂ ਅੱਧਾ ਸਮਾਨ ਵੀਰੇ ਇਹਨਾਂ ਦਾ ਬਾਹਰ 'ਚ ਖਰਾਬ ਹੋ ਗਿਆ ਦੇਖ ਲਓ ਇਹ ਹਲੇ ਆਪਾਂ ਮੇਰੀ ਗੱਲ ਨਾ ਅੱਧੇ ਅੱਧੇ ਪੁਰਜ ਅੱਧੇ ਪਾਰਟ 'ਚ ਵੀ ਨਹੀਂ ਗਏ ਆਪਾਂ ਕਬਾੜੀ ਮਾਰਕੀਟ ਦੇ ਅੱਧੇ 'ਚ ਵੀ ਨਹੀਂ ਗਏ ਅੱਧੇ ਏਰੀਏ 'ਚ ਅੱਧੇ ਏਰੀਏ 'ਚ ਵੀ ਨਹੀਂ ਹੈਗੇ ਆਪਾਂ ਇਹਦਾ ਆਪਾਂ ਅੱਧੇ ਤੋਂ ਵੀ ਘੱਟ ਏਰੀਆ ਸੀ ਜਿੰਨਾ ਆਪਾਂ ਦੇਖਿਆ ਕਿ ਨਹੀਂ ਅਠਾਣਾ ਕਿਹੜਾ ਆ ਗਿਆ ਸਦਰ ਅਠਾਣਾ ਸਦਰ ਚਲੋ ਇੰਜਨ ਦਾ ਨਿਬੜਿਆ ਵੀਰੇ ਕਿ ਨਹੀਂ ਕੱਲ ਨੂੰ ਪਹੁੰਚ ਤਾਂ ਗਏ ਹੁਣ ਕਿੰਨੇ ਦਿਨ 'ਚ ਆਪਾਂ ਇੰਜਨ ਸਟਾਰਟ ਕਰ ਦਾਂਗੇ ਆਪਾਂ 2 ਦਿਨ 'ਚ ਕੱਲ੍ਹ ਕਰ ਦਾਂਗੇ ਕੱਲ੍ਹ ਨੂੰ ਲਵੇ ਲਾਵਾਂਗੇ ਮੰਗਾ ਕੇ ਆਪਾਂ ਚੈਨ ਪਲੱਗ ਨਾਲ ਵੀ ਤਾਂ ਰੱਖਦਾ ਚੌਥੇ ਸਟਾਰਟ ਹੈ
ਕੱਲ ਨੂੰ ਦੇਖ ਲਾਂਗੇ, ਕੱਲ ਨੂੰ ਹੋ ਜਾਵੇ ਚੌਥੇ ਘਰੇ ਫਿਰ ਗੱਡੀ ਚੌਥੇ ਘਰੇ। ਹਾਂ ਹਾਂ ਚਲੋ ਜੀ।